रात दे 2:30 बजे हुए हैं। कोई मैं तरस तुरस लैन ली या कोई थोड़ी हमदर्दी लैन वास्ते लाइव नहीं होया कि राती 2:30 बजे अनमोल हॉस्पिटल खड़ा। मेरिया बड़िया रात हॉस्पिटल दे विच होईयां, भावे वो रात दे 4 बजे होण, भावे वो रात दे 8 बजे होण या 12 बजे होण। मेरी जिंदगी दी 23 साल दी सब तो वड्डी सीख जिहड़ी मैं कहूँगा एग्जाम्पल दे नाल अज लाइव च दसण लगा ना, बाहर बारिश आ रही है और पूरी बिजली गड़कण वाली रात है इस टाइम, रात दे 2:30 बजे होए हैं। ते सारी स्टोरी शुरू करन तो पहला साडे पप्पू जी है एंबूलेंस चलाते एक और ये सच साडी एनजीओ नाल जुड़े 2 साल हो गए होने इन्हां नूं। ते मैनूं इन्हां दी किन्ने बजे फोन आया जी तुहानूं, मेरा तुहानूं किन्ने बजे फोन कीता तुसीं, मैनूं पहला फोन किन्ने बजे आया? पहला बजे 1:30 बजे। 1:30 बजे की होया पप्पू जी, अगे आ जाओ भाजी, की होया? होया किसी मैं पेशेंट छड्ड के आ रहा सीगा पीजीआई तों। नहीं नहीं, इधर मुल्लापुर भाजी, मुल्लापुर तो मुल्लापुर तो लुधियाने पेशेंट छड्ड के आ रहे थे खाली एंबूलेंस। अच्छा, मैं सोचा चल ढाबे से बह के रोटी रोटी खा लवा, तो अचानक देखा एक ऑटो खराब होया जिद मुंडे थे बाहर खड़े हुए थे, वो बेचारी एक कुड़ी जी अंदर पई हुई थी, एक प्रेगनेंट लेडी जिदा 9वां महीना तड़प के नाल ऑटो च पई है और ऑटो खराब है और रात दे 1:30 बजे होया। मैं रोकया, मैं चल भी कि टायर टूर पंचर हो जाए कि चक्कर, मैं पूछा इन्होंने, मैं उतर के देखा तो मैं की गल, कहते भाई ऑटो खराब हो गया क्या? तो मैं कहा बच्चे पाया कुछ जबरदस्ती कितने घटना करके लगे जी, कहीं नहीं पता भाजी मेरी घरवाली का मुंडा सगा, कहता मेरी घरवाली सीरीयस वा, मैं की होया? कहना यार इतना बच्चा होने वाला वा। तो मैं तुम कितों आए? कहते जी हॉस्पिटल सू जवाब देता उन्होंने कि सिविल हॉस्पिटल ने जवाब दे, हाँ जवाब देता। मैं हूँ तू किसी कितने लैके जाऊंगे? कहना जी घर लैके जाऊँ, होर कितने जाना? मैं फिर भाजी ने फोन किया, मैं भाजी भी आह गल, तो भाजी ने कहना तू रुक, तू जल्दी लैके हॉस्पिटल पहुँच, तो मैं उत्थे आ पाँगा। राती 1:30 बजे मैं खुश नसीब हाँ कि मैं बंदे का फोन चक लिया। मैंने कई वीरे पुछते यार भाई तू एमरजेंसी किदा संभालदा है? एमरजेंसी साडी एनजीओ दे विच कोई हैल्प नहीं होंदी, पर जे कन्ना नाल कोई एमरजेंसी केस असीं सुन लिया फिर तो जे रब भी मना कर देवे ना असीं उहदी भी नहीं सुणदे। राती 1:30 बजे इहनां दा फोन चक लिया मैं, 12:30-1 बजे मैं घर गया सी, 1:30 बजे सुत्या नहीं सी मैं, फोन चक लिया, इहनां दा चलो एंबूलेंस वाले भाजी कोई एमरजेंसी कॉल होनी, फोन चक्किया तां केस इदां दा सी जिहड़ा मेरे फोन ते भी हल नहीं होणा सी। ते फिर की होया अगे? फिर की हॉस्पिटल लैके आ गए, हॉस्पिटल जो कहते हैं जी पैसे जमा करो इन्हों की पप्पू जी, उदो जेब च किन्ने पैसे से जो आटो के लैके बैठे थे? 300 रुपये। 300 रुपया 300 रुपया लैके मरीज भाजी, किन्ने पैसे थोड़ी जेब के 300 रुपया 200 रुपये एंबूलेंस वाले ने लैने का की अपने पल्यों दते कि 500 रुपया हो गया अभी किसी हॉस्पिटल लैके जाने। और मैं लिख के गरंटी दे सकता जिन्हें भी लुधियाने के कहते लुधियाने के कि पूरे हिंदुस्तान के जिन्हें भी हॉस्पिटल हो गए, पप्पू जी का वाह पुराना पिया हुआ हॉस्पिटल नाल, पप्पू जी किसी हॉस्पिटल ने इन्हों 500 रुपये के एडमिट करना से और ये मरीज का की होना से? डैथ हो जाने मदर की और आ मुंडे की दोनों डैथ, हूँ वो मुंडा हो गया, आ मुंडा हो गया, आ मुंडे की तुम फोटो देखो। ये जी मैं थोनों गल सिखाने लिए वीडियो के लाइव होया ना, आ मेरा बाई है 20 साल का, मैं जो ये बाई को आया तो इस टाइम तो चलो अद्धी राती भी तुम देखो हॉस्पिटल दे पैसों की इन्नी लोड़ होंगी कि राती 2 बजे भी पैसे चाहिए है, तो साढ़े डोनर आए पैसे दे गए। यह बंदा 20 साल का, मैं पूछा मैं भाई मतलब तेरे बच्चा होने वाला सी, तेरी वाइफ दे 9 महीने बाद बच्चा होंदा है तो तू दे पैसे नहीं जोड़े? कहिंदा नहीं जोड़े। उस तो बाद मैं पूछा तेरा विआह किदां सी? कहिंदा मेरी लव मैरिज हुई सी। मैं ना एक गल कहनी चाहूँगा यूथ नूं जिहड़ी मैं बड़े चिर तो एक समझ लो इनडायरैक्ट वे दे विच कहिंदा सी, अज डायरैक्ट कहूँगा, जदों भी तुहाडा जिंदगी च कदी विआह होऊगा ना और बच्चे की प्लैनिंग होगी, रोटी खानी बंद कर दियो, रोटी 3 टाइम खाने एक टाइम कर लियो, पर पैसे जोड़ने बच्चे वास्ते अपनी वाइफ की प्रैगनेंट तो बाद ऑपरेशन वास्ते या नॉर्मल डिलीवरी वास्ते पैसे जोड़ने शुरू कर दियो, क्योंकि इस टाइम तो बंदे नूं महसूस हो रहा कि पैसा कितनी वड्डी चीज़ है अज के टाइम दे विच। ਬਈ ਤੇਰੇ ਕੋਲ ਕਿੰਨੇ ਪੈਸੇ ਸੀ ਹੁਣ ਜੇਬ 'ਚ ਇਲਾਜ ਕਰਾਉਣ ਵਾਸਤੇ? 4,000 ਰੁਪਏ। ਤੂੰ 1:30 ਵਜੇ ਰਾਤ ਨੂੰ ਆਟੋ ਦੇ ਵਿੱਚ ਖੜਾ, ਤੈਨੂੰ ਉਮੀਦ ਸੀਗੀ ਕਿ ਆ ਬੰਦਾ ਉੱਥੋਂ ਲੰਘੂਗਾ ਕਿ ਤੈਨੂੰ ਪੁੱਛ ਲੂਗਾ ਕਿ ਬਾਈ ਕੀ ਹੋਇਆ ਤੇ ਤੇਰੀ ਵਾਈਫ ਹੌਸਪੀਟਲ ਦੇ ਵਿੱਚ ਆ ਕੇ ਕੀ ਮਤਲਬ ਤੈਨੂੰ ਲੱਗ ਰਿਹਾ ਸੀ ਅੱਗੇ ਕੀ ਹੋਣਾ ਸੀ? ਇੱਕ ਆਹ ਦੀਦੀ ਬੜੇ ਰੱਬ ਰੂਪ ਨਾਲ ਜੁੜੇ ਹੋਏ ਇਹਨਾਂ ਦੇ, ਇਹਨਾਂ ਨੂੰ ਫੋਨ ਕੀਤਾ ਅੱਧੀ ਰਾਤੀ, ਮੈਂ ਆਪਣੀ ਅੱਖੀ ਦੇਖਿਆ ਕਿ 10-10 ਰੁਪਏ ਦੀ ਭਾਨ ਇਕੱਠੀ ਕਰਕੇ ਹੌਸਪੀਟਲ ਇਹਨਾਂ ਨੇ ਰੁਪਈਏ ਜਮ੍ਹਾਂ ਕਰਾਏ ਨਾ ਬਾਪੂ ਜੀ? ਹਾਂਜੀ ਬਾਪੂ ਜੀ। 10-10 ਰੁਪਏ ਅੱਧੀ ਰਾਤ ਮਤਲਬ ਪੈਸੇ ਇਕੱਠੇ ਕਰਕੇ ਬਾਪੂ ਜੀ ਨੇ ਜਮ੍ਹਾਂ ਇਹਨਾਂ ਨੇ ਪੇਸ਼ੈਂਟ ਨੇ ਜਮ੍ਹਾਂ ਕਰਾਏ ਆ। और मैं कहूंगा ये बंदा रब रूप है जो उतों लंघिया तो साडे वर्गे पापी नूं सेवा दी राती 1:30 बजे। बड़े लोग पुछते ना कि एमरजेंसी की करदा? एमरजेंसी आ करदा घरों पैसे लैके तुरदा। राती 2 बजे 3 बजे मैं किसी डोनर नूं तंग नहीं कर सकता, नो डाउट मेरे डोनर इस टाइम भी आन नूं तैयार होणगे,
ਮੈਂ ਕਿਸੇ ਟੀਮ ਮੈਂਬਰ ਨੂੰ ਫੋਨ ਨਹੀਂ ਕੀਤਾ ਡੇਢ ਵਜੇ ਕਿ ਵੀਰੇ ਮੈਨੂੰ ਲੋੜ ਪੈ ਗਈ ਯਾਰ ਡੋਨਰਾਂ ਨੂੰ ਫੋਨ ਕਰਾਂ ਔਰ ਡੋਨਰਾਂ ਦੀ ਅੱਧੀ ਰਾਤੀ ਨੀਂਦ ਖਰਾਬ ਕਰਾਂ ਕਿ ਇੱਥੇ 5-10 ਹਜ਼ਾਰ ਦੀ ਲੋੜ ਆ ਜਾਓ ਆਹ ਹੁੰਦਾ ਮੇਰੇ ਨਾਲ ਐਮਰਜੈਂਸੀ ਜਿਹੜੇ ਸਾਡੇ ਕੋਲੋਂ ਕੇਸ ਲੰਘ ਜਾਂਦੇ ਬਾਕੀ ਇਹ ਦੀਦੀ ਹੈ ਜਿਹਨਾਂ ਜਿਹੜੇ ਸੱਚੀ 'ਚ ਰੱਬ ਰੂਪ ਬਣ ਕੇ ਇਸ ਟਾਈਮ ਡੇਢ ਵਜੇ ਇਹਨਾਂ ਦੇ ਨਾਲ ਖੜੇ ਦੀਦੀ ਕੀ ਹੋਇਆ ਸੀ ਇਹਨਾਂ ਦੀ ਵਾਈਫ ਨੂੰ मतलब बच्चा पुठा सी और दीदी तुहानू एहसास भी एक सोच भी जांदी उत्थे तक कि जे बंदा उत्थों अद्धी राती ना लंघदा हुंदा मैं उही सोच रहा है कि साड़ा फोन भी 12 बजे तो बाद बंद हो जाता है। मेरा पर्सनल नंबर है एम्बुलेंस वाले को कि 1:30 बजे मैं फोन चक लिया ते फोन चक के मैं इग्नोर नहीं कर सकता सी। और जे सवेरे ये मैं फोन कर दे कि वीरे तुहानू फोन किया तुहाडा फोन स्विच ऑफ सीगा नो डाउट मेरे दिल से कोई इन्ना होना नहीं सी क्योंकि सवेरे 7 बजे उठना राती 12 बजे सोना बंदे नू होश नहीं हुंदा बैड तो बाद। पर मैं सवेरे उठ के ना वीडियो च भाषण जरूर देना सी इंसानियत ते वो बच गया लिशकानी सी मैं वो इंसानियत की यार भाई अद्धी रात की लिशकाना सी हॉस्पिटल लिशकाने सी कि अद्धी राती 1:30 बजे भी अनमोल नूं उठ के पैसे लैके आना पिया फोन ते तां काम नहीं होया। जिहड़े मेरे वीर कहिंदे कि यार हॉस्पिटलां दा ये वो देखिया 2 बजे भी पैसा लैके आना पिया तां उहनां दा मतलब इहनां दी वाइफ दा ओपरेशन होण तों पहलां पैसिआं दी गल ही चल रही सी पैसा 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 आया तां ओपरेशन होया और अज उह बच्चा पूरा ठीक है। उह बच्चे दी फोटोआं दिखाईआं थैंक यू साडे दीदी ਦਾ ਇਹਨਾਂ ਦੇ ਨਾਲ ਦੋ ਤਿੰਨ ਹੋਰ ਰਿਲੇਟਿਵ ਸੀਗੇ ਇਹਨਾਂ ਦੇ ਮਾਪੇ ਵੀ ਹੈ ਨਹੀਂ ਇਹਨਾਂ ਦੇ ਅੱਛਾ ਇਹਨਾਂ ਦੇ ਮਾਪੇ ਵੀ ਕੁੜੀ ਦੇ ਵੀ ਹੈ ਨਹੀਂ ਕੁੜੀ ਦਾ ਪਿਓ ਇਕੱਲਾ ਬਸ ਕੁੜੀ ਦੇ ਮਾਂ ਇਹਦੇ ਦੇ ਵੀ ਤਾਂ ਕੋਈ ਨਹੀਂ ਭਾਈ ਤੂੰ ਕੁਝ ਯੂਥ ਨੂੰ ਕਹਿਣਾ ਚਾਹੁੰਦਾ ਵੀਰੇ ਕੀ ਮਤਲਬ ਪੈਸੇ ਪੂਰੇ ਜੋੜ ਲੈਣ ਜਦੋਂ ਬੱਚੇ ਦੀ ਪਲੈਨਿੰਗ ਕਰਨ ਵੀਰੇ ਮੇਰੀ ਵਾਲੀ ਕੋਈ ਗਲਤੀ ਨਾ ਕਰਿਓ ਤੁਸੀਂ ਪੈਸਾ ਜੋੜੇ ਮਤਲਬ ਮਹਿਸੂਸ ਹੋ ਰਹੀ ਜੇ ਅੱਜ ਆ ਕੁੜੀ ਨਾ ਹੁੰਦੀ ਯਾਰ ਕੀ ਹੁੰਦਾ ਇਹ ਭੈਣ ਤੈਨੂੰ ਮਤਲਬ ਮੈਨੂੰ ਲੱਗਦਾ ਕਿ ਨਾ ਤੇਰੀ ਘਰ ਦੇ ਬੱਚੇ ਨਾ ਬੱਚਾ ਬਚਣਾ ਸੀ ਨਾ ਬੱਚਾ ਬਚਣਾ ਸੀ ਔਰ ਨਾ ਤੇਰੀ ਵਾਈਫ ਬਚਣੀ ਸੀ ਮੈਨੂੰ ਗੁੱਸਾ ਵੀ ਆ ਰਿਹਾ ਮੈਨੂੰ ਖੁਸ਼ੀ ਇਸ ਚੀਜ਼ ਦੀ ਹੋ ਰਹੀ ਹੈ ਕਿ ਮੈਨੂੰ ਆਹ ਮੇਰੇ ਵੀਰ ਨੇ ਮੈਨੂੰ ਪੱਪੂ ਜੀ ਨੇ ਕੰਟੈਕਟ ਕਰ ਲਿਆ ਜਿਹੜਾ ਪੱਲਿਓਂ ਪੈਸੇ ਪਾ ਕੇ ਐਂਬੂਲੈਂਸ ਵਾਲੇ ਨੇ ਰੋਕ ਲਿਆ ਔਰ ਰੋਕ ਕੇ ਡੇਢ ਪੱਪੂ ਜੀ ਆਪਾਂ ਕੰਟੈਕਟ 'ਚ ਨਾ ਹੁੰਦੇ ਫਿਰ ਕੀ ਹੋਣਾ ਸੀ ਫਿਰ ਕਿੱਥੇ ਲੈ ਕੇ ਜਾਣਾ ਸੀ ਬਿਨਾਂ ਪੈਸਿਆਂ ਦਾ ਭਾਜੀ ਕਿਤੇ ਨਹੀਂ ਜਾਣਾ ਜੀ ਇਹਨਾਂ ਨੇ ਦੋਨਾਂ ਨੇ ਕਹਿੰਦਾ ਮੈਂ ਵੀ ਮਰ ਜੂੰਗਾ ਜਿਵੇਂ ਘਰ ਵਾਲੀ ਮਰ ਗਈ ਕਹਿੰਦਾ ਮੇਰੇ ਕਿਹੜਾ ਕਰੀ ਦਾਦਾ ਜੀ ਇੱਕ ਬਜ਼ੁਰਗ ਇਹਨੂੰ ਬੱਚਿਆ ਕਹਿੰਦਾ ਦਾਦੇ ਕਰਕੇ ਕਹਿੰਦਾ ਮੈਂ ਲਵ ਮੈਰਿਜ ਕਰਾਈ ਆ ਤੇ ਚੱਲ ਵੀ ਘਰ ਰੋਟੀ ਰਾਟੀ ਕੁੜੀ ਪਗਾ ਲਿਆ ਕੋਈ ਇਹਨੇ ਬੇਵਕੂਫ ਨੇ ਪੈਸੇ ਜੋੜੇ ਵਿੱਚ ਪੈਸੇ ਦਾ ਜੋੜਨਾ ਜੀ ਤੈਨੂੰ ਪਤਾ ਵੀ ਡਿਲੀਵਰੀ ਕੇਸ ਦਾ ਭਾਜੀ ਹਸਪਤਾਲ ਤੇ ਕਚਹਿਰੀ ਤੇ ਥਾਣਾ ਇਹ ਤਿੰਨੇ ਚੀਜ਼ਾਂ ਪੈਸੇ ਤੋਂ ਵਗੈਰ ਦਾ ਕੰਮ ਇੱਥੇ ਹੋਣਾ ਹੀ ਤਿੰਨੇ ਚੀਜ਼ਾਂ ਪੈਸੇ ਤੋਂ ਵਗੈਰ ਹੁੰਦੀ ਹਸਪਤਾਲ ਜਾਂ ਤਾਂ ਪੈਸੇ ਮੰਗਦੇ ਆ ਕਚਹਿਰੀ ਜਾਂ ਤਾਂ ਪੈਸੇ ਮੰਗਦੇ ਥਾਣੇ ਜਾਂ ਤਾਂ ਪੈਸੇ ਤੋਂ ਵਗੈਰ ਗੱਲ ਹੀ ਹੈ ਨਹੀਂ ਕੁਝ ਮੇਰੇ ਵੀਰ ਬੜੇ ਪੁੱਛਦੇ ਆ ਕਿ ਤੇਰਾ ਪੱਲਿਓਂ ਕੀ ਐਨਜੀਓ 'ਚ ਲੱਗਦਾ ਹੈ ਆ 2 ਵਜੇ ਪੱਲਿਓਂ ਜਾਂਦੇ ਇਹ ਪੱਲਿਓਂ ਕੋਈ ਡੋਨਰ ਡੋਨਰ ਨਹੀਂ ਆਇਆ ਇਹ ਆਪ ਹੀ ਕੀਤਾ ਜਿਨ੍ਹਾਂ ਨੇ ਮੈਨੂੰ ਆਪ ਅੱਜ ਜਦੋਂ ਮੈਂ ਹੁਣ ਰਾਤੀ ਗਿਆ ਵਾ ਜਿਹੜੀ ਮੈਂ ਵੀਡੀਓ 'ਚ ਅੱਜ ਪੁਰਾਣੀ ਵੀਡੀਓ ਦਿਖਾਈ ਸੀ ਕੁੜੀ ਬਚ ਗਈ ਉਹ ਸਾਡੇ ਸਟਾਫ ਭਾਜੀ ਆ ਇਹਨਾਂ ਦਾ ਸਾਡੇ ਸੰਦੀਪ ਭਾਜੀ ਸਾਡੇ ਸਰਜੀਤ ਭਾਜੀ ਇਹ ਸਾਡੇ ਹਸਪੀਟਲ ਦੇ ਸਟਾਫ ਹੈ ਇਹਨਾਂ ਨੂੰ ਜਦੋਂ ਮੈਂ ਫੋਨ ਕੀਤਾ ਨਾ ਮੈਂ ਕਿਹਾ ਭਾਜੀ ਯਾਰ ਹਸਪੀਟਲ ਦੇ ਵਿੱਚ ਪੈਸੇ ਨਾਲ ਲਈਓ ਇਹਨਾਂ ਦਾ ਆਪਰੇਸ਼ਨ ਕਰ ਦਿਓ ਇਹਨਾਂ ਦੀ ਜਵਾਬ ਪਤਾ ਕੀ ਸੀ ਕਹਿੰਦੇ ਕੋਈ ਨਹੀਂ ਭਾਜੀ ਅਸੀਂ 4-5 ਸਟਾਫ ਮੈਂਬਰ ਹੈਗੇ 5-5 ਹਜ਼ਾਰ ਕੋਲੋਂ ਪਾ ਕੇ ਜਮ੍ਹਾਂ ਕਰ ਦਿੰਦੇ ਹਸਪੀਟਲ ਦੇ ਵਿੱਚ ਆਹ ਜਵਾਬ ਸੀ ਇਹਨਾਂ ਦਾ ਤੁਸੀਂ ਸਵੇਰੇ ਦੇ ਦਿਓ ਇੰਨਾ ਕੁ ਮਾਣ ਮਹਿਸੂਸ ਹੈ ਬਾਕੀ ਸਰਜੀਤ ਭਾਜੀ ਤੁਹਾਨੂੰ ਜ਼ਰੂਰ ਦੱਸਣਗੇ ਥੋੜ੍ਹਾ ਡਿਟੇਲ ਦੇ ਵਿੱਚ ਕਿਉਂਕਿ ਇਹ ਡੇਲੀ ਪੇਸ਼ੈਂਟ ਦੇ ਨਾਲ ਰਹਿੰਦੇ ਆ ਅਤੇ ਭਾਜੀ ਕੀ ਹਾਲਾਤ ਹੈ ਮਤਲਬ ਤੁਸੀਂ ਇੱਕ ਹਿਊਮੈਨਿਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਿਨਾਂ ਪੈਸਿਆਂ ਦਾ ਕੋਈ ਹੱਲ ਹੈਗਾ ਤੁਹਾਡੇ ਸਾਹਮਣੇ ਹੀ ਹੈ ਭਾਜੀ ਤੁਸੀਂ ਮੇਰੇ ਨਾਲ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਹੋ ਰੋਜ਼ ਇੰਨੇ ਡੋਨਰ ਆ ਰਹੇ ਨੇ ਇੰਨੇ ਪੇਸ਼ੈਂਟਸ ਦੀ ਹੈਲਪ ਹੋ ਰਹੀ ਆ ਅਤੇ ਤੁਸੀਂ ਮੇਰੇ ਨਾਲ ਚੰਗੀ ਤਰ੍ਹਾਂ ਜਾਣਦੇ ਹੋ ਵੀ ਕਿੱਥੇ ਦੁਨੀਆ ਤੁਰੀ ਫਿਰਦੀ ਆ ਕੀ ਸੋਚ ਆ ਅਤੇ ਆਪਾਂ ਨੂੰ ਕਰਨਾ ਕੀ ਪੈਂਦਾ ਅਤੇ ਹੋ ਕੀ ਰਿਹਾ ਭਾਜੀ ਤੁਹਾਨੂੰ ਸਾਨੂੰ ਮਿਲਦੇ ਕਿੰਨੀ ਦੇਰ ਹੋ ਗਈ ਸਾਨੂੰ ਅਸਲੀ 'ਚ ਮਿਲਦੇ ਮਤਲਬ ਭਾਜੀ ਦੇਖਦੇ ਸਾਨੂੰ ਪਤਾ ਕਦੋਂ ਦੇ ਆ ਜਦੋਂ ਮਲੇਸ਼ੀਆ ਕੰਮ ਕਰਦੇ ਸੀਗੇ ਅਤੇ ਉੱਥੋਂ ਦੀ ਵੀਡੀਓ ਦੇਖਦੇ ਆ ਅਤੇ ਆ ਕੇ ਮਿਲ ਗਏ
ਭਾਜੀ ਡੇਲੀ ਲਾਈਫ 'ਚ ਅਸੀਂ ਮਿਲਦੇ ਹਾਂ, ਕੋਈ ਦਿਨ ਐਸਾ ਨਹੀਂ ਆਪਾਂ ਨਾ ਮਿਲੀਏ। ਕਿੰਨੇ ਕੁ ਮਰੀਜ਼ਾਂ 'ਚ ਤੁਹਾਨੂੰ ਲੱਗਦਾ ਹੈਲਪ ਹੋ ਰਹੀ ਆ ਰੋਜ਼, ਕਿ ਸਿਰਫ ਵੀਡੀਓ 'ਚ ਗਏ ਹਾਂ ਅਸੀਂ? ਸੱਚ ਦੱਸਣਾ, ਆਪਾਂ ਇੱਕ ਫੀਡਬੈਕ ਲੈ ਰਹੇ ਹਾਂ। ਭਾਜੀ ਘੱਟ ਤੋਂ ਘੱਟ ਹੋਸਪਿਟਲ ਦੇ ਵਿੱਚ ਯਾਨੀ ਕਿ 50,000 ਦੀ ਹੈਲਪ ਤਾਂ ਹੋ ਹੀ ਜਾਂਦੀ ਹੈ ਘੱਟ ਤੋਂ ਘੱਟ, ਯਾਨੀ ਕਿ ਜੇ ਆਪਾਂ 5,000 ਵੀ 10 ਪੇਸ਼ੈਂਟ ਨੂੰ ਦਈਏ ਤਾਂ 50,000 ਹੋ ਜਾਂਦਾ ਵਾ। ਬਾਕੀ ਮੈਡੀਕਲ ਸਟੋਰ ਦਾ ਤਾਂ ਕੋਈ ਅੰਤ ਨਹੀਂ ਹੈਗਾ, ਵੀ ਟੈਸਟ ਦੇ ਵੀ ਜਾ ਰਹੇ ਨੇ, ਸਿਟੀ ਸਕੈਨ ਦੇ ਵੀ ਜਾ ਰਹੇ ਨੇ, ਉਹਦਾ ਜੋੜ ਆਪਾਂ ਲਾਈਏ ਨਾ, ਹਜੇ ਉਹ ਲੱਖ ਤੋਂ ਉੱਤੇ ਹੀ ਜਾਂਦਾ ਵਾ ਕੰਮ। ਯਾਨੀ ਕਿ ਸਾਡੇ ਸੰਦੀਪ ਭਾਜੀ ਸਾਡੇ ਨਾਲ ਬਹੁਤ ਇੱਕ ਬਾਹਾਂ ਬਣ ਕੇ ਖੜਾ। ਸੰਦੀਪ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਐਨ ਜੀ ਓ ਬਾਰੇ? ਸਰ ਬਹੁਤ ਵਧੀਆ ਚੀਜ਼ ਜੀ, ਮੈਂ ਤਾਂ ਚਾਹੁੰਦਾ ਜੇ ਮੈਂ ਜੋ ਵੀ ਨਾ ਕਰਾਂ ਤਾਂ ਮੈਂ ਤੁਹਾਡੇ ਨਾਲ ਜੁੜ ਜਾ ਕਿਉਂਕਿ ਆਹ ਸਾਡੇ ਚ ਆਇਆ। ਚਲੋ ਮੁਬਾਰਕਾਂ ਬੇਟਾ ਹੋਇਆ, ਤੇ ਬਹੁਤ ਬਹੁਤ ਵਧਾਈ। ਇਹਨਾਂ ਨੇ ਜਿਹੜੇ 5,000 ਇਕੱਠਾ ਕੀਤਾ ਸੀਗਾ ਉਸ ਤੋਂ ਬਾਅਦ ਵਾਲਾ ਸਾਰਾ ਖਰਚਾ ਵੀ ਡੋਨਟ ਵੱਲੋਂ ਹੋਊਗਾ, ਕਿਉਂਕਿ ਉਹਦੇ ਬਾਈ ਦੇ ਘਰ ਹਾਲਾਤ ਦੀਦੀ ਨੇ ਦੱਸੇ, ਹਾਲਾਤ ਕੀ ਦੱਸੇ ਦੇਖੀ ਜਾਂਦੇ ਆ। ਜਿਹੜਾ ਬੰਦਾ ਹੁਣ ਆਪਣੇ ਵਾਈਫ ਤੇ ਬੱਚੇ ਨੂੰ ਬਚਾਉਣ ਵਾਸਤੇ ਜਿਹਦੇ ਕੋਲ ਨਹੀਂ ਮਤਲਬ ਪੈਸੇ ਕੱਢ ਰਿਹਾ, ਜਦੋਂ ਕੋਲ ਹੁੰਦੇ ਤਾਂ ਉਹ ਰੱਖਦਾ ਨਾ। ਤਾਂ ਹੁਣ ਮੈਂ ਪੁੱਛਿਆ ਕਿ ਸਵੇਰੇ ਜਿਹੜਾ ਤੂੰ 20,000 ਕਹਿੰਦਾ ਮੈਂ ਲੈ ਕੇ ਆਉਣਾ, ਕਿੱਥੋਂ ਲੈ ਕੇ ਆਉਣਾ ਸੀ 20,000 ਸਵੇਰੇ? ਮੈਨੂੰ ਪਤਾ ਆਪ ਦੀਦੀ ਇਹਨਾਂ ਦੇ ਸਿਰ ਤੇ ਉੱਠਦਾ ਜਿਹੜੀ ਮੇਰੇ ਨਾਲ ਟੀਮ ਜੁੜੀ ਆ। ਤੁਹਾਡੀ ਮਿਹਰਬਾਨੀ ਆ ਤਾਂ ਬੱਚਾ ਤੇ ਬੇਬੀ ਕੁਛ ਨਹੀਂ ਬਚਣਾ ਸੀ। ਪਿਆਰ ਦੀ ਚਿੜੀ ਚੁੜੀ ਉਡਾਣ ਤੋਂ ਪਹਿਲਾਂ ਨਾ ਦਿਲ ਦੇ ਵਿੱਚ ਲਵ ਮੈਰਿਜ ਬਾਰੇ ਜਾਂ ਅਰੇਂਜ ਮੈਰਿਜ ਬਾਰੇ ਆਪਣਾ ਕਰੀਅਰ ਤਾਂ ਜ਼ਰੂਰ ਸੋਚ ਲਿਓ। ਪੈਸਾ ਬਹੁਤ ਵੱਡੀ ਚੀਜ਼ ਆ, ਅੱਜ ਪਤਾ ਲੱਗ ਗਿਆ। ਰੋਟੀ ਖਾਈਓ ਨਾ ਖਾਈਓ, 3 ਟਾਈਮ ਰੋਟੀ, 1 ਟਾਈਮ ਖਾ ਲਿਓ ਰੋਟੀ, 2 ਟਾਈਮ ਖਾ ਲਿਓ, 3 ਟਾਈਮ ਰੋਟੀ ਦੇ ਜਿਹੜੇ ਪੈਸੇ ਹੋਊਗੇ ਨਾ ਉਹ ਆਪਣੇ ਬੱਚੇ ਦੇ ਇਲਾਜ ਵਾਸਤੇ ਰੱਖ ਲਿਓ। ਕਿਸੇ ਡਾਕਟਰ ਨੇ ਤੁਹਾਡੇ 'ਤੇ ਤਰਸ ਨਹੀਂ ਕਰਨਾ, ਔਰ ਨਾ 1:30 ਵਜੇ ਕਿਸੇ ਨੇ ਫੋਨ ਚੱਕਣਾ, ਔਰ ਨਾ 1:30 ਵਜੇ ਕੋਈ ਐਂਬੂਲੈਂਸ ਵਾਲਾ ਜਾਂਦਾ ਹੋਣਾ। ਇਹ ਤਾਂ ਰੱਬ ਵੱਲੋਂ ਇਹ ਬੰਦਾ ਮਿਲ ਗਿਆ, ਅਤੇ 1:30 ਵਜੇ ਮੈਂ ਤਾਂ ਫੋਨ ਚੱਕ ਲਿਆ ਅਤੇ ਮੈਂ ਆ ਗਿਆ। ਆਪਾਂ 1% ਜੇ ਮੈਂ ਸੋ ਜਾਂਦਾ, ਮੈਂ ਫੋਨ ਨਾ ਚੱਕਦਾ, ਮੇਰਾ ਫੋਨ ਨਾ ਮਿਲਦਾ, ਕੀ ਬਣਨਾ ਸੀ ਇਹਨਾਂ ਦਾ? ਔਰ ਮੈਨੂੰ ਸਵੇਰੇ ਇਸ ਕੇਸ ਬਾਰੇ ਪਤਾ ਲੱਗਦਾ ਉਹ ਬੰਦੇ ਨੇ ਸੁਸਾਈਡ ਕੀਤਾ ਹੁੰਦਾ, ਫਿਰ ਤੁਸੀਂ ਕੈਂਡਲ ਮਾਰ ਤਾਂ ਨਿਕਲ ਜਾਣਾ ਸੀ ਲੋਕਾਂ ਨੇ, ਡਾਕਟਰਾਂ ਦੇ ਖਿਲਾਫ ਜਾਂ ਡਾਕਟਰਾਂ ਦੇ ਖਿਲਾਫ ਕੀ ਜਾਣਾ ਯਾਰ? ਪੈਸਾ ਬਹੁਤ ਵੱਡੀ ਚੀਜ਼ ਹੈ, ਪੈਸੇ ਦੇ ਖਿਲਾਫ ਕੱਢ ਲਓ ਰੋਡ ਮਾਰਚ ਕਿ ਬਾਈ ਕੋਲ ਪੈਸਾ ਹੈ ਨਹੀਂ, ਇਕੱਠੇ ਕਰ ਦਿਓ। ਹੁਣ ਸਰਕਾਰ ਨੂੰ ਬੜੀ ਵੱਡੀ ਚਪੇੜ ਹੈ ਕਿ ਅੱਧੀ ਰਾਤੀ ਗਰੀਬ ਬੰਦਾ ਸਿਵਲ ਹਸਪੀਟਲ ਦੇ ਵਿੱਚ ਰੈਫਰ ਕਰ ਦੇਣ, ਉਹ ਕਿੱਥੇ ਜਾਵੇ? ਉਹਦੇ ਹਾਲਾਤ ਦੇਖੋ ਯਾਰ, ਉਹ ਬਾਈ ਇੱਕ ਜਵਾਨ ਯੂਥ ਹੈ, ਬੜੇ ਨਾ ਬਾਈ ਕੋਈ ਨਸ਼ਾ ਕਰਦਾ। ਮੈਂ ਕਿਹਾ ਤੇਰਾ ਟੈਸਟ ਕਰਾਂ, ਮੈਂ ਕਹਿੰਦਾ ਕਰਾ ਲਓ, ਕੋਈ ਸ਼ਰਾਬ ਨਹੀਂ ਪੀਂਦਾ। ਵੈਸੇ ਤਾਂ ਬੜੇ ਮੋਰਚੇ ਕੱਢਦੇ ਹੋ ਕਿ ਜੀ ਲੋਕ ਯੂਥ ਨਸ਼ੇ ਵੱਲ ਜੁੜੀ ਹੋਈ ਆ, ਆਹ ਜਿਹੜੀ ਨਸ਼ਾ ਨਹੀਂ ਕਰਦੀ ਉਹਨਾਂ ਨੂੰ ਤੁਸੀਂ ਕਿੰਨੇ ਕੁ ਝੰਡੇ ਕੱਢਦੇ? ਸਹੀ ਗੱਲ ਹੈ ਬਾਪੂ ਜੀ, ਠੀਕ ਗੱਲ। ਪੂਰੀ ਪੰਜਾਬ ਸਰਕਾਰ ਉੱਤਰ ਗਈ ਸੀ ਰੋਡਾਂ 'ਤੇ ਕਿ ਨਸ਼ਾ ਛਡਾਓ, ਨਸ਼ਾ ਬਚਾਓ, ਨਸ਼ਾ ਭਜਾਓ। ਆਹ ਸਾਡੇ ਵਰਗੇ ਸੂਫੀਆਂ ਨੂੰ ਕਿੰਨਿਆਂ ਨੇ ਪੁੱਛ ਲਿਆ ਕਿ ਯਾਰ ਬਾਈ ਤੂੰ ਨਸ਼ਾ ਨਹੀਂ ਕਰਦਾ, ਤੂੰ ਬੜੀ ਵਧੀਆ ਐਨ ਜੀ ਓ ਚਲਾ ਰਿਹਾ, ਚੱਲ ਤੇਰੀ ਸਪੋਰਟ ਕਰੀਏ। ਆਹ ਬਾਈ ਤੂੰ ਇਹ ਬੰਦਾ ਵਧੀਆ ਯਾਰ ਯੂਥ ਦਾ, ਚੱਲ ਤੇਰੀ ਸਪੋਰਟ ਕਰੀਏ। ਗੱਲਾਂ ਜੋਗੀ ਹੋ, ਇਹ ਮੇਰਾ ਦਿਲ ਨਹੀਂ ਕਰਦਾ ਰਾਤੀ 2:30 ਵਜੇ ਵੀ ਜੋਸ਼ ਪੂਰਾ, ਪਰ ਚਲੋ ਪੱਪੂ ਜੀ ਵਰਗੇ ਹੋਰ ਵੀ ਜਿਹੜੇ ਵੀ ਭਰਾ ਇਸ ਐਨ ਜੀ ਓ ਨਾਲ ਜੁੜ ਸਕਦੇ ਆ, ਐਮਰਜੈਂਸੀ ਕੋਈ ਕੇਸ ਹੋਵੇ ਸਾਂਭ ਲਿਆ ਕਰੋ, 5-10,000 ਰੁਪਏ ਜੇਬੋਂ ਲਾ ਲਿਆ ਕਰੋ, ਸ਼ਾਇਦ ਮੇਰਾ ਨੰਬਰ ਨਾ ਮਿਲਦਾ ਔਰ ਪੱਪੂ ਜੀ ਨੇ ਵਾਕਈ ਕੋਲੋਂ ਦਿੱਤੇ ਪੈਸੇ। ਇੱਦਾਂ ਹੀ ਹੋਰ ਵੀ ਲੋਕੀ ਕਰਿਆ ਕਰੋ ਮੇਰੇ ਆਉਣ ਦੀ ਉਡੀਕ ਕਰਨ ਤੋਂ ਪਹਿਲਾਂ। ਅਨਮੋਲ ਹਰ ਜਗ੍ਹਾ ਨਹੀਂ ਪਹੁੰਚ ਸਕਦਾ, ਜਿੱਦਾਂ ਅੱਜ ਮੈਂ ਹੁਣ ਇਹਨਾਂ ਦੇ ਕਹਿਣ 'ਤੇ ਇੱਥੇ ਆ ਗਿਆ, ਹੁਣ ਮੈਨੂੰ ਜਲੰਧਰੋਂ ਫੋਨ ਆ ਜਾਵੇ, ਮੈਂ ਜਲੰਧਰ ਥੋੜ੍ਹੀ ਪਹੁੰਚ ਜੂੰਗਾ, ਮੈਂ ਅੰਮ੍ਰਿਤਸਰ ਥੋੜ੍ਹੀ ਪਹੁੰਚ ਜੂੰਗਾ। ਐਮਰਜੈਂਸੀ ਕੇਸ ਸੰਭਾਲਿਆ ਕਰੋ ਜੋ ਵੀ ਹੁੰਦਾ, ਅਤੇ ਜੇ ਸਾਡੀ ਐਨ ਜੀ ਓ ਨਾਲ ਜੁੜਨਾ ਚਾਹੁੰਦੇ ਹੋ, ਸਾਡੀ ਐਨ ਜੀ ਦਾ ਕੋਈ ਅਕਾਊਂਟ ਨੰਬਰ ਨਹੀਂ ਹੈਗਾ ਦੀਦੀ, ਸਾਡੇ ਬਾਰੇ ਕੁਛ ਪਤਾ ਤੁਹਾਨੂੰ? ਇਸ ਤੋਂ ਪਹਿਲਾਂ ਨਾਮ ਸੁਣਿਆ ਕਦੀ ਕਿ ਨਹੀਂ? ਸਾਡੀ ਐਨ ਜੀ ਓ ਦੁਨੀਆ ਦੀ ਇੱਕ ਪਹਿਲੀ ਐਸੀ ਐਨ ਜੀ ਓ ਜਿਹਦਾ ਕੋਈ ਅਕਾਊਂਟ ਨੰਬਰ ਹੀ ਨਹੀਂ ਹੈਗਾ। ਐਨ ਜੀ ਓ ਦਾ ਮਤਲਬ ਹੁੰਦਾ ਪੈਸੇ ਇਕੱਠੇ ਕਰਨੇ, ਰਾਤੀ 2:30 ਵਜੇ ਜਾ ਕੇ ਲਾਈਵ ਹੋ ਗਿਆ ਜੀ, ਮੈਂ ਇਹਨਾਂ ਨੂੰ 11,000 ਰੁਪਏ ਦਿੱਤਾ ਅਤੇ ਵਾਹ ਵਾਹ ਕਰਾ ਲਈ। ਸਾਡੀ ਐਨ ਜੀ ਓ ਦਾ ਕੋਈ ਅਕਾਊਂਟ ਨੰਬਰ ਹੀ ਨਹੀਂ ਹੈਗਾ, ਜਿਹੜਾ ਬੰਦਾ ਪੈਸਾ ਦੇਣਾ ਚਾਹੁੰਦਾ ਉਹ ਆਪ ਆਉਂਦਾ 8 ਵਜੇ, 8 ਵਜੇ ਆ ਕੇ ਮਰੀਜ਼ ਨੂੰ ਮਿਲ ਕੇ ਉਹਦੀ ਸਟੋਰੀ ਸੁਣ ਕੇ ਪੈਸੇ ਦੇ ਜਾਣ। ਇਹ ਸਿਰਫ ਦੁਨੀਆ ਦੇ ਵਿੱਚ ਇੱਕੋ ਹੀ ਐਨ ਜੀ ਓ ਹੈ, ਦੂਜੀ ਨਹੀਂ ਖੁੱਲ੍ਹੀ ਹਜੇ ਤੱਕ, ਅਤੇ ਜਿਹੜਾ ਸਾਡੇ ਅੰਦਰ ਜਜ਼ਬਾ ਹੈਗਾ ਉਹ ਇੱਦਾਂ ਦੇ ਭਰਾਵਾਂ ਕਰਕੇ ਹੈਗਾ। ਪੱਪੂ ਜੀ ਹੋਰ ਸੁਣਾਓ, ਸਭ ਠੀਕ ਠਾਕ? ਸਭ ਠੀਕ ਹੈ ਜੀ। ਤੁਸੀਂ ਪਾਗਲੀ ਹੋ, ਮੈਂ ਤਾਂ ਰੋਟੀ ਖਾਣ ਨੂੰ ਬੈਠਾ, ਮੈਂ ਤਾਂ ਰੋਟੀ ਖਾਣਾ ਤਾਂ ਫਿਰ ਲੱਗਦਾ ਆਪਾਂ ਹੁਣੇ ਰੋਟੀ ਖਾਵਾਂਗੇ, ਜਿਹੜਾ ਫਿਰ ਰੋਟੀ ਖਾਵਾਂਗੇ ਮੈਂ ਕਹਿੰਦਾ ਜਵਾਕ ਜੱਕ ਦੀ, ਮੈਂ ਕਹਿੰਦਾ ਵਿਚਾਰੇ ਯਾਰ ਉਹ ਮੁੰਡਾ ਬਚ ਗਿਆ, ਮੈਂ ਕਹਿੰਦਾ ਨਾਮ ਵੀ ਉਹਨਾਂ ਦੇ ਇਹਨਾਂ ਦੀ ਰੱਖੀ ਆ, ਦੀਦੀ 'ਤੇ ਰੱਖੀ, ਠੀਕ ਹੈ, ਕਿਉਂਕਿ ਇਹਨਾਂ ਕਰਕੇ ਬਚਿਆ।
प्यार करो लव मैरिज कराओ पर पैसा जोड़ लो दोनों जोड़ो फिर बच्चे की प्लानिंग करो क्योंकि उसे पैसा लगना ही लगना ये अजकल समझ लो जो हुके हाके चल दी खासकर हुके पीने वाली कुड़ियाँ जड़ियाँ वो खिंचदियाँ हुके जे वो तुम तो वैसे ही खोखलियाँ अंदरों मैं डॉक्टर ने भी गल की एक मैं उन्होंने साइड इफेक्ट पूछा हुके का कि जड़िया कुड़िया या मुंडे हुक्का खिंचते अंदर मुंडे भी अंदरों खत्म हो रहे हो तुम तुहाडे बच्चे जो होने ना डॉक्टर जाके सलाह करिए बच्चों किन्ने किन्ने दिन पाइपां च रहना पैना जो तो बड़ी शान हुके खिंचते हो ना खिचो खिचो असी कोई सलाह नहीं देनी तुहानू कि हुके बंद करो सिगटा बंद करो पर बच्चों के बहुत तगड़ा साइड इफेक्ट होगा और उसदे ते रुपया लगेगा पानी वांगू और बेनती है और रुपया पानी वांगू इकट्ठा करके जरूर रखियो जे बच्चा अपना बचाना नहीं तो रो रो के भावें सौ बच्चे करिए बच्चे नहीं बचने तुहाडे क्योंकि धुआं खिच खिच के दुध की जगह तो तुम धुआं भर लिया अंदर बच्चे जो पिला वाला ना तो बुरी तरह बुरा हालात होने वाले है इस करके तैयार रहो पैसे नाल थैंक यू सो मच गॉड ब्लेस यू